औज़ु बिल्लाहि मिनश शैतानिर रजीम, बिस्मिल्लाहिर रहमानिर रहीम। अस्सलामु अलैकुम दोस्तों, आप देख रहे हैं एतमाद टीवी और मैं हूं आपका दोस्त मंजूर अहमद। दोस्तों की खिदमत विच अज माशाल्लाह काफ़ी सारा पेंडा काफ़ी सफ़र करके अज एक वीडियो लैके हाजिर हुए हैं। जानवर हैं तकरीबन 9 जानवर हैं, 9 मज्जा हैं। बाकी डिटेल इंशाल्लाह नाल नाल। उस तो पहले दोस्तों अपने इस चैनल नू करो सब्सक्राइब, तो दोस्तों के नाल वीडियो नू करो ज़रूर शेयर। तारीख लोकेशन सब कुछ दसने, उस बिल माजरत थोड़ा जहा गला ख़राब है, वजह तो भाई हाजी मुहम्मद शहजाद जवेद इन्हों का भाई का नाम है। इन्हों का सब तो पहले तो शुक्रिया इन्हों का और भाई अरशद जवेद साहब का, इन्हों भतीजे उन्हों के बेटे या उन्होंने भतीजे इन्हों के मतलब भाई के बेटे की शादी, इन्हों बहुत शुक्रिया अदा करने। इन्होंने सानू अपनी खुशी के इनवाइट किया, हाजी साहब थोड़ा शुक्रिया सब तो पहले। तो उस तो बाद नाल नाल ही ए एक चलो वीडियो का भी बहाना इन्हों को वीडियो लैके हाजिर है। लोकेशन है ज़िला रावलपिंडी, तहसील गुजर खान, गलियाना रोड, चकरी मोड़ और बगवाल पिंड। इन्हों का मजीद रिपीट कर देना, उपर भी इंशाल्लाह लग्या होएगा। बगवाल पिंड तकरीबन 12 किलोमीटर अपना गुजर खान मेन रोड रावलपिंडी गुजरात गुजरांवाला रोड तो बगवाल पिंड चकरी गलियाना रोड चकरी मोड़ बगवाल पिंड इन्हों का हाजी मुहम्मद यूसुफ फार्म, हाजी मुहम्मद यूसुफ फार्म इन्हों का जी इतने फार्म है। माशाल्लाह एक अच्छा सैटअप दोस्तों वास्ते गुजरात गुजरांवाला सियालकोट मंडी बाउद्दीन या कि रावलपिंडी दे आज़ाद कश्मीर के दोस्तों वास्ते एक अच्छा बेनीफिट है और अच्छा कदम है कि इन्हों जिहड़ा सफ़र करके फैसलाबाद दे विच या कि अपना साडे इलाके दे विच जानवर खरीदन जांदे ने, असीं खुद सफ़र करके तुहाडे इलाके दे विच आ गए हैं कि तुहानू आसानी हो जाए कि तुहाडे इलाके दे विच ही तुहानू अच्छे और म्यारी जानवर मिलन। हाजी मुहम्मद फार्म यूसुफ फार्म हाउस से अज 9 जानवर की वीडियो लैके हाजिर और कोशिश करांगे कि तुहाडे तावन दे नाल जिन्ना तुसी तावन कीता तुहानू अच्छे जानवर मिले नैक्सट टाइम ही लैके आवांगे। सब तो पहले बहुत शुक्रिया हाजी साहब, मैं तहे दिल तो अपने भरा सारयां दा शुक्रिया अदा करना कि मैंने इनवाइट किया और इन्ना अपना बहुत ही कीमती टाइम काट के मेरे भाई मेरे को लाए जी और मेरी दावत कबूल की थी ने। ए हाजी साहब अलहमदुलिल्लाह जदों तो जी चैनल बनाया साढ़े नाल सबसक्राइबर तो मतलब एक अलहदा सैटअप अलहदा चीज़ रहेगी। अलहमदुलिल्लाह घरेलू तालक बहुत ही बा इज्जत घराना और माशाल्लाह इन्हों का खुद का सैटअप है, बहुत अच्छा सैटअप है। सऊदी अरब हाल सॉरी दुबई दुबई के इन्हों का माशाल्लाह बहुत अच्छा सैटअप है, बहुत अच्छा कारोबार है। अल्लाह पाक मजीद इज्जत और कामयाबी और बरकत अता फरमावे इन्हों के कारोबार के और साढ़े दिल दियां थां गहराइयां दे नाल इन्हां दा शुक्रिया है। नंबर तुसीं शुक्रिया अदा करना कि तुसीं साडी दावत कबूल कीती जी और तुसीं प्राण मेरे नाल बहुत तावन कीता, मैं परदेस रह के भी तुसीं मेरे पास जानवर भेजे और आज दिन तक मैनूं कोई जानवरां दी शिकायत नहीं है जी। अच्छियां मज्जियां मैनूं मिलियां, भाई ज़फर ने बहुत अच्छे से तावन मेरे नाल कीता, तो मैं तुहाडे सारयां भराउं दा बहुत ही शुक्रगुजार हाँ कि तुम अपना कीमती टाइम काट के मेरे को आए हो जी। जज़ाकअल्लाह। ये स्पॉन्सर जिन्हों आप बोलने ना किसी भी लीग दे स्पॉन्सर इस वीडियो का भाई मुहम्मद जफर बलोच और उन्होंने मामू हैं जी अपना मुहम्मद लियाकत अली खान बलोच। नंबर भाई जवेद का भी देवे, भाई जफर का भी देवे क्योंकि कारोबार का सैटअप ये फार्म का मतलब ये दोनों मिल के चला रहे हैं। ज्यादा जानवरों का मतलब दुध का लैन देन का भाई जफर को पता होगा और तावन भाई हाजी मुहम्मद जवेद साहब का इंशाल्लाह होएगा। नंबर इन्हों का भी और भाई जफर का, भाई जफर का नंबर अपनी जुबानी दस दें तुम अपनी जुबानी। मेरा नंबर है जी 0321 4470702। ठीक हो गया 0321 4470702 नंबर अपना तुम 0347 025 3156 जी। दूसरा व्हाट्सएप का नंबर 0345 7277 404। ठीक हो गया जी दोस्तों, आइए भाई नु भी लोकेशन चाहिए ना तो व्हाट्सएप पे लोकेशन ले आ सकते हैं। مزید कोई मतलब आन दे मामले पूछ कोई भी रनमाई चाहिए नहीं तो कर सकते। आइए जी वीडियो दे हुन अपना स्टार्ट करिए। पहले नंबर ते
ਜੋਟੀ ਦਿਖਾ ਰਹੇ ਨੇ ਇਹਦੀ ਡਿਟੇਲ ਸਫ਼ਰ ਬਾਈ ਤੁਸੀਂ ਹੁਣ ਜ਼ਿਆਦਾ ਬੋਲਣਾ ਵੀ ਆ ਮੇਰੀ ਜਗ੍ਹਾ ਤੇ ਵੀ ਕਿਉਂਕਿ ਮੇਰਾ ਗਲਾ ਵੀ ਖਰਾਬ ਹੈ ਬੋਲਣ ਦੀ ਲੋੜ ਕਾ ਲੈਣ ਦੇ ਕਿਸਮਤ ਬਰਾਤ ਦੀ ਗੱਲਾਂ ਮੈਂ ਇਤਨਾ ਸਫ਼ਰ ਕਰਕੇ ਆਇਆ ਜੀ ਤੇ ਲੇਕਿਨ ਦੇਵਨ ਤੋਂ ਪਿਆ ਆਇਆ ਲੈਣ ਦੇ ਕਿਸਮਤ ਬਰਾਤ ਦੀ ਗੱਲਾਂ ਪਤਾ ਨਹੀਂ ਕਿਹੜੇ ਮੋੜ ਤੇ ਮੁੱਕ ਜਾਣੇ ਅੱਛਾ ਮੈਂ ਅੱਗੇ ਇੱਕ ਪੂਰੇ ਰੰਗ ਦੀ ਕੱਟੀ ਆਈ ਉਹ ਮਾਜ ਦਿੱਤੀ ਅੱਲਾ ਦੇ ਹੁਕਮ ਨਾਲ ਅੱਜ ਵੀ ਉਹ ਗੀਤ ਤੇ ਗਾਉਂਦੇ ਨੇ ਜੀ ਇਸ ਮਜ ਮਗਰ ਪੂਰਾ ਕੱਟਾ ਹੈ ਜੀ ਤੇ ਅਲਹਮਦੁਲਿਲਾ ਮੈਂ ਮੇਰੀ ਬਹੁਤ ਦੇਰ ਚ ਜੀ ਕਾਸ਼ ਭਾਈ ਕਿਹਦੇ ਛੱਡ ਕਟੋਰਾ ਨਾ ਤੇ ਕਿਨਵਾ ਸੁਆ ਆਪਣਾ ਸੂਈ ਹੋਈ ਹੈ ਸੂਣ ਵਾਲੀ ਹੈ ਡਿਟੇਲ ਨਾਲ ਨਾਲ ਤੁਸੀਂ ਦੱਸਣੀ ਹਰ ਜਾਨਵਰ ਦੇ ਇਹ ਦੂਜੇ ਨੇ ਭਾਈ ਜਾਨ ਦੂਸਰਾ ਸੁਆ ਸੂਈ ਹੋਈ ਹੈ ਹਾਂਜੀ ਤੇ ਕਿੰਨਿਆਂ ਦਿਨਾਂ ਦੀ ਸੂਈ ਹੈ ਲੈਣ ਦੇ ਕਿਸਮਤ ਬਰਾਤ ਦੀਆਂ ਗੱਲਾਂ ਅਲੀ ਮੱਚੀ ਕੱਲ ਤੇ ਲੱਤੀਆਂ ਤੱਕ ਠੱਕੀਆਂ ਤੁਕੀਆਂ ਅਲੀ ਮੱਚੀ ਤੇ ਪੱਟੇ ਕਰਕੇ ਸਫਰ ਬਿਲਕੁਲ ਕਾਫੀ ਕਰਕੇ ਮਤਲਬ ਫੈਸਲਾਬਾਦ ਦੇ ਇਲਾਕੇ ਚੋਂ ਜਾਨਵਰ ਲਿਆ ਕੇ ਆ ਗਿਆ ਮੈਂ ਆ ਬੜਾ ਮਸੇ ਹੋ ਗਿਆ ਜੀ ਜਾਨਵਰ ਥੱਕੇ ਹੋਏ ਹਨ ਅਜੇ ਇਨਸ਼ਾਅੱਲਾ ਇੱਕ ਦੋ ਦਿਨ ਸੈੱਟ ਹੋਣ ਤੇ ਲੱਗਣਗੇ ਲੇਕਿਨ ਫਿਰ ਵੀ ਦੂਸਰਾ ਵਾਰਾ ਸੂਈ ਹੋਈ ਹੈ ਤਕਰੀਬਨ ਕਿੰਨਾ ਦਿਨਾਂ ਦੀ ਦੱਸੀ ਇਹ ਅੱਜ ਇਹਨੂੰ ਚੌਥਾ ਦੇ ਸੂਈ ਨੂੰ ਚਾਰ ਦਿਨ ਸੂਈ ਨੂੰ ਹੋ ਗਏ ਥੱਲੇ ਮਾਸ਼ਾਅੱਲਾ ਬੂਰਾ ਕੱਟਾ ਹੈ ਇੱਕ ਪਹਿਲੇ ਮੈਂ ਦਿਖਾਈਏ ਉਹਦੇ ਥੱਲੇ ਬੂਰੀ ਕੱਟੀ ਹੈ ਦੋਸਤਾਂ ਨੇ ਕਾਫੀ ਪਸੰਦ ਕੀਤੀ ਕਾਫੀ ਫੋਨ ਆਇਆ ਔਰ ਕਾਫੀ ਦੋਸਤਾਂ ਨੇ ਮਾਸ਼ਾਅੱਲਾ ਉਹਨਾਂ ਦੇਖਿਆ ਇਹ ਬੂਰੇ ਕੱਟੇ ਵਾਲੀ ਪਹਿਲੇ ਨੰਬਰ ਤੇ ਜੋਟੀ ਦਿਖਾ ਰਹੇ ਨੇ ਚਾਰ ਤੋਂ ਪੰਜ ਦਿਨ ਦੀ ਸੂਈ ਹੋਈ ਹੈ ਗੱਲਾਂ ਜੇਕਰ ਮੇਰੀ ਮਾਂ ਨੂੰ ਖੁਰਾਕ ਦੇਵੇਂ ਨਾ ਜੀ ਹਾਂ ਜਿਹੜੀਆਂ ਨਾ 20 22 ਗੱਡਵੀਆਂ ਇਨਸ਼ਾਅੱਲਾ ਤਾਲਾ ਮਾਜ ਮੇਰੀ ਮੇਰੇ ਸਿਓਰ ਦੋਸਤੋ ਇਲਾਕਾ ਨੀਲੀ ਤੇ ਇਲਾਕਾ ਰਾਵੀ ਦੇ ਮਿਕਸ ਤੇ ਨੀਲੀ ਦੇ ਪਿਓਰ ਜਾਨਵਰ ਤੁਹਾਡੇ ਆਪਣੇ ਇਲਾਕੇ ਦੇ ਵਿੱਚ ਲੈ ਕੇ ਆਇਆ ਜਿਹੜਾ ਵੀ ਦੋਸਤ ਸ਼ੌਕ ਰੱਖੇ ਖਰੀਦਣਾ ਚਾਹੇ ਅੱਛਾ ਇਹਦੇ ਕੋਲ ਦੋਨਾਂ ਟਾਈਮਾਂ ਦਾ ਜਿਹੜਾ ਠੰਡਾ ਕੀਤਾ ਹੈ ਠੰਡਾ ਦੁੱਧ ਆਸ ਟਾਈਮ 14 15 ਕਿਲੋ ਆਪਣੇ ਇਲਾਕੇ 'ਚ ਬੰਦਾ ਮਾੜਾ ਮੋਟਾ ਲਾ ਕੇ ਆਉਂਦਾ ਹੈ ਯਾਰ ਅਲਹਮਦੁਲਿਲਾ ਆਪਾਂ ਜਿੰਨਾ ਗੱਲਾਂ ਕੀਤੀਆਂ ਨਾ ਉਹ ਆਪਾਂ ਅੱਜ ਵੀ ਜੇ ਇਹਨਾਂ ਨਾਲ ਇਹਨਾਂ ਬੰਦਾਂ ਨੂੰ ਡੰਗਰ ਦਿੱਤੇ ਹਨ ਅਲਹਮਦੁਲਿਲਾ ਡੰਗਰ ਚੰਗੇ ਨਿਕਲੇ ਅੱਜ ਮੇਰੇ ਨਾਲ ਵੀ ਉਹ ਤਾਮਨ ਕਰਦੇ ਦੂਸਰੇ ਇਲਾਕੇ 'ਚ ਆਇਆ ਤੇ ਇਹਨਾਂ ਦੀ ਬੇਇੱਜ਼ਤੀ ਨਹੀਂ ਕਰਵਾਉਣੀ ਤੇ ਆਪਣੀ ਅਗਰ ਕੋਈ ਰਲਾ ਮਲਾ ਕੀਤਾ ਤੇ ਉਹ ਤੇ ਛੱਡ ਕੇ ਆਇਆ ਇਹ ਬੜਾ ਜਾਨਵਰ ਮੈਂ ਨਸੀਬਾ ਨਾ ਮੈਂ ਇਹਦੇ ਵਿੱਚ ਸਫ਼ਰ ਕੀਤਾ ਨਾ ਮੈਂ ਜਾਨਵਰ ਵੇਖ ਕੇ ਕਿਸੇ ਲੈਂਦੇ ਹਾਜੀ ਮੁਹੰਮਦ ਯੂਸਫ ਸਾਹਿਬ ਦੀ ਇੱਜ਼ਤ ਹੈ ਉਹਨਾਂ ਦੇ ਫਾਰਮ ਦੀ ਇੱਜ਼ਤ ਹੈ ਹਾਜੀ ਜਵੇਦ ਸਾਹਿਬ ਦੀ ਇੱਜ਼ਤ ਹੈ ਜੇ ਅਗਰ ਗਲਤ ਬਿਆਨੀ ਹੋਏਗੀ ਤੇ ਉਹਦੇ 'ਚ ਆਪਣੀ ਵੀ ਤੇ ਇਹਨਾਂ ਦੀ ਵੀ ਬੇਇੱਜ਼ਤੀ ਜੋ ਦੱਸਣਾ ਹੈ ਇੱਕ ਨੰਬਰ ਦੱਸਣਾ ਜੀ ਹੋਰ ਮਨਜ਼ੂਰ ਲਾਂ ਦੇ ਕਿਸਮਤ ਦੀ ਗੱਲ ਬੂਥੀ ਤੁਰਾਕ ਕੇ ਪੁੱਛਲ ਤੇ ਮੇਰੇ ਮਾਜ ਨੂੰ ਨਿੰਦ ਕਿੱਕੋ ਬੰਦਾ ਇਹਦੇ ਕੋਲ ਦੁੱਧ ਹੁਣ ਪੱਕਾ ਚੁਆਈ ਕਰਵਾ ਪੱਕਾ ਦੁੱਧ 15 16 ਗੱਡੀਆਂ ਤੁਸੀਂ 15 ਕਾਰ 15 ਕਿਲੋ ਚੁਆਈ ਕਰਵਾ ਕੇ ਦਿਓਗੇ ਇਨਸ਼ਾਅੱਲਾ ਤਾਲਾ ਸਾਰੇ ਦੋਨਾਂ ਟਾਈਮਾਂ ਦਾ ਬਿਲਕੁਲ ਜੀ ਖਾਣਾ ਦੀ ਕਲੀਅਰ ਹੈ ਕਲੀਅਰ ਬੜਾ ਕੋਈ ਛੱਟਾ ਫੁਆਰਾ ਵੱਧ ਘੱਟ ਕਿਸੇ ਕਿਸਮ ਦਾ ਅੱਛਾ ਇਹਦੀ ਡਿਮਾਂਡ ਕੀ ਹੈ ਪੱਕੀ ਜੀ ਜਿਹੜੀ ਡਿਮਾਂਡ ਜਿਹੜੀ ਲੈਣ ਦੇਣ ਵਾਲੀ ਗੱਲ ਕਰਨੀ ਹੈ ਸਾਢੇ 3 ਲੱਖ ਰੁਪਏ ਆਪਾਂ 3 ਲੱਖ ਤੇ 50,000 ਰੁਪਏ ਹਾਂਜੀ ਅਮਾ ਜੀ ਮੇਰੇ ਤਾਂ ਮੂੰਹ ਤੇ 4 ਲੱਖ ਪੰਦਾ ਆਈਡੀਆ ਡਾਕਾ ਬਰਾਟਾ ਮੱਛੀ ਅਮਨ ਕੋ ਨਹੀਂ ਵਧੀਆ ਮੂੰਹ ਦੇ ਕਿਸ ਤਰ੍ਹਾਂ ਮੂੰਹ ਦੇ ਸੀਲ ਸਾਹਿਬ ਨਾਪ ਕੇ ਦਿਖਾਓ ਨਾ ਥੋੜੇ ਜਿਹੇ 3 ਲੱਖ ਤੇ 50,000 ਸਾਢੇ 3 ਲੱਖ ਡਿਮਾਂਡ ਇਹਦੇ ਵਿੱਚ ਕੀ ਪਿਆਰ ਮੁਹੱਬਤ ਹੈ ਜੀ ਨਹੀਂ ਇਹਦੇ ਪਿਆਰ ਮੁਹੱਬਤ ਨਹੀਂ ਯਾਰ ਉਹਨਾਂ ਦੇ ਇਲਾਕੇ 'ਚ ਅੱਗੇ ਆਪਦੇ ਇਲਾਕੇ 'ਚ ਪਿਆਰ ਮੁਹੱਬਤ ਕਰਦਾ ਤੇ ਉਹਨਾਂ ਦੇ ਆ ਕੇ ਇਲਾਕੇ 'ਚ ਨਹੀਂ ਕਰਨੇ ਆਪਾਂ ਫਾਇਨਲ ਫਾਇਨਲ ਕਰਸਾ ਜੀ ਤੂੰ ਇਹ ਤੂੰ ਮਤ ਪੰਜ ਦਾ ਵੱਧ ਮੰਗਣਾ ਚਾਹੀਦਾ ਕਿਉਂਕਿ ਮੈਂ ਸਫ਼ਰ ਉੱਤੇ ਕਿਰਾਏ ਇਹਨਾਂ ਨੂੰ ਫਰੀ ਹੋ ਅੱਜ ਉਹ ਜਦੋਂ ਇੱਥੇ ਆਣ ਨਾ ਤੇ ਇਹਨਾਂ ਕੋਲੇ ਮਾਜ ਤੋਂ ਇਲਾਵਾ ਮਨਜ਼ੂਰ ਆਈਏ ਜੇ ਥਾਨ ਮੁੱਟੀ ਬਾਹਰ ਆਮ ਮੱਜ ਨੂੰ ਲੱਭਦੇ ਨੇ ਬਿਰਲਾ ਮਾਜ ਨੂੰ ਦੇਖ ਕੇ ਆਸੀਆਂ ਜੀ ਆਇਆ ਹੈ ਕਾਸ਼ੀ ਬੋਲੋ ਜਨਾਬ ਇਹਦੇ ਚ ਜਿਹੜੀ ਪਿਆਰ ਮੁਹੱਬਤ ਪੱਕੀ ਜੀ ਕਰਨੀ ਜੀ ਆਪਾਂ 340 ਤੋਂ 100 ਵੀ ਨਹੀਂ ਕਰ ਤੋ 10,000 ਰੁਪਇਆ ਗੁੰਜਾਇਸ਼ ਕਰਕੇ 3 ਲੱਖ ਤੇ 40,000 ਰੁਪਇਆ ਡਿਮਾਂਡ ਹੈ ਪਹਿਲੇ ਨੰਬਰ ਦੀ ਜੋਟੀ ਦੀ ਇਨਸ਼ਾਅੱਲਾ ਇਹਦੇ ਵਿੱਚੋਂ ਵੀ ਪਿਆਰ ਮੁਹੱਬਤ ਜ਼ਰੂਰ ਕਰਸਨਗੇ ਜਿੰਨਾ ਹੋ ਸਕਿਆ ਮਾਜ ਮੇਰੇ ਸਾਥ ਚੰਗਾ ਨਾ ਮੇਰੇ ਸੋਨੇ ਰੱਬ ਦਾ ਪਰ ਮਾਜ ਨੂੰ ਇੱਕ ਗੱਡੀ ਦਿਮਾਗ ਕਿਸੇ ਪਾਸੋਂ ਥੁੜਕੀ ਹੋਈ ਨਹੀਂ ਦੋਸਤ ਖੁਦ ਆ ਕੇ ਤਸੱਲੀ ਕਰਨ ਜਾ ਮੱਜੀ ਕੱਲ ਦੁਆ ਮਨਜ਼ੂਰ ਲੱਤੀਆਂ ਆਲੀ ਮੱਜੀ ਥੋੜੀਆਂ ਸੈਟ ਅਪ ਨਹੀਂ ਕਿਉਂ ਕਿ ਮੱਜੀ ਆਲੀ ਥੋੜੀਆਂ ਜੀ ਨਾ ਡੁੱਲੀਆਂ ਹੋਈਆਂ ਤੇ ਹੋਰ ਮਾਜੀ ਮੇਰੇ ਕਿਸੇ ਪਾਸੋਂ ਨਹੀਂ ਨਿੰਦਾ ਨਾ ਲੀਆਂ ਠੀਕ ਹੋ ਗਿਆ ਜੀ ਦਿਖਾਓ ਅੱਗੇ ਦੂਸਰੇ ਨੰਬਰ ਤੇ ਜੋਟ ਜੀ ਅਗੋ ਦੂਸਰੇ ਨੰਬਰ ਤੇ ਦੋਸਤੋ ਜੋਟੀ ਦਿਖਾ ਰਹੇ ਨੇ ਇਹਦੀ ਡਿਟੇਲ ਜ਼ਫਰ ਬਾਈ ਨਾਲ ਨਾਲ ਦੱਸ ਦੇਣ ਜੀ ਇਹਦਾ ਬਾਜੀ ਆ ਦੋ ਅੱਜ 12ਵਾਂ ਦੇ ਮਾਹ ਨੂੰ ਸੂਈ ਨੂੰ ਅੱਛਾ ਤੇ ਕਾੜ ਮਾ ਚਲਾਗ ਨੀਲ ਕਾਲੋ ਕਾੜ ਚਲਾ ਅੱਛਾ ਤੇ ਦੂਜੇ ਨੰਬਰ ਤੇ ਨਾ ਜੋਟੀ ਨੂੰ ਕਾਦ ਬਹੁਤ ਸਿੰਘੀਆਂ ਵੇਖ ਲੈ ਕਿਸੇ ਪਾਸੇ ਇਹ ਕਿੰਨਵਾਂ ਵਾਰਾ ਸੂਈ ਹੈ ਇਹ ਪਹਿਲੇ ਨੇ ਜੀ ਅੱਛਾ ਪਹਿਲਾ ਵਾਰਾ ਸੂਈ ਹੈ 12 ਦਿਨ ਤੋਂ 13 ਦਿਨ ਵੇਖ ਜੀ ਮੂੰਹ ਦੀ ਅਸੀਲ ਸਾਉ ਜਿਹੜੀਆਂ ਵੀ ਹਨ ਸਾਰੀਆਂ ਠੀਕ ਹੈ ਜੀ 12 ਤੋਂ 13 ਦਿਨ ਸੂਈ ਨੂੰ ਹੋ ਗਏ ਨੇ ਪਹਿਲਣ ਸੂਈ ਹੈ ਥੱਲੇ ਥੱਲੇ ਕੱਟਾ ਪਾਜਾ ਕੱਟਾ ਥੱਲੇ ਜੀ ਠੀਕ ਹੋ ਗਿਆ ਕਾੜ ਕੋੜ ਠੀਕ ਹੋ ਗਿਆ ਤੇ ਹੋ ਗਿਆ ਕਲੀਅਰ ਤੇ ਰਾਤ ਅਜੇ ਸਫਾਈ ਹੋਰ ਇਨਸ਼ਾਅੱਲਾ ਸਫਾਈ ਜਾਨਵਰ ਦੀ 20 25 ਦਿਨ ਤੱਕ ਮਨਜ਼ੂਰ ਸਾਹ ਸਾਰੀ ਜੋਟੀ ਚੰਗੀ ਚੰਗਾ ਨਾ ਤਾਂ ਸੋਨੇ ਰੱਬ ਦਾ ਨਾ ਪਰ ਜੋਟੀ ਕਿਸੇ ਪਾਸੋਂ ਥੁੜਕੀ ਹੋਈ ਨਹੀਂ ਕਾਦ ਬੋਤ ਤਲੂ ਸੇਰ ਲੂ ਮੂੰਹ ਲੂ ਥਲਾਂ ਦੀ ਸਾਫ ਹੈ ਇਨਸ਼ਾਅੱਲਾ ਤਾਲਾ ਫਾਰਾ ਕੋਈ ਕਿਸੇ ਕਿਸਮ ਦਾ ਕੋਈ ਨਹੀਂ ਪਹਿਲੇ ਨੋ ਕੇ ਨਾਗਲਾ ਮੰਗਾ ਮਾਰਨਾ ਪਿਛਲਾ ਅਸੀਲ ਸ਼ਰਾਬ ਬੜੀ ਅਸੀਲ ਸਾਹ ਤੇ ਕਿੰਨਾ ਇਹਦੇ ਕੋਲ ਦੁੱਧ ਦੋਨਾਂ ਟਾਈਮ ਦਾ ਦੇਖੋ ਦੁੱਧ ਇਸ ਟਾਈਮ
10 11 ਕਿਲੋ ਦੁੱਧ 10 ਤੋਂ 11 ਕਿਲੋ ਦੁੱਧ ਦੇ ਚੁਆਈ ਕਰਵਾ ਕੇ ਦੇਣਗੇ ਪਹਿਲਨ ਸੂਈ ਹੈ 12 ਦਿਨਾਂ ਦੀ ਥੱਲੇ ਕੱਟਿਆ ਬਾਕੀ ਮਾਸ਼ਾਅੱਲਾ ਜੋਟੀ ਤੁਸੀਂ ਖੁਦ ਵੇਖ ਰਹੇ ਹੋ ਹਰ ਪਾਸੋਂ ਪੂਰੀ ਹੈ ਕੱਦ ਚੰਗਾ ਵੇਲ ਚੰਗੀ ਹੈ ਮਾਸ਼ਾਅੱਲਾ ਵੈਸੇ ਕਾਲੀ ਮੁਸ਼ਕੀ ਜੋਟੀ ਹੈ ਸਿਰੇ ਪੂਛਲ ਸਫੈਦ ਹੈ ਆ ਕੇ ਮੱਥੇ 'ਚ ਮੱਥਾ ਵੀ ਕੋਈ ਨਹੀਂ ਬਿਲਕੁਲ ਕਾਲੀ ਹਰ ਪਾਸੋਂ ਥਾਨ ਮਾਸ਼ਾਅੱਲਾ ਬਿਲਕੁਲ ਮੁੱਠੀ ਬਾਰ ਬਿਰਲਾਂ ਦੇ ਵਿੱਚ ਲਿਬਾਸ ਅਜੇ ਥੱਕੀਆਂ ਹੋਈਆਂ ਹੈ ਜੋਟੀਆਂ ਇਨਸ਼ਾਅੱਲਾ ਥੱਕੀਆਂ ਹੋਈਆਂ ਜਸਨ ਗਿਆ ਹਾਂ ਤੇ ਇਹਦੀ ਕੀਮਤ ਕੀ ਆ ਹੁਣ ਡਿਮਾਂਡ ਡਿਮਾਂਡ ਇਹਦੀ 1,75,000 ਰੁਪਏ ਤੋਂ ਅੱਛਾ 2,175 ਆ ਤੇ ਮੈਂ ਨਹੀਂ ਨਹੀਂ 2,75 ਭਾਈ ਯਾਰ ਕੋਈ ਨਹੀਂ 2,75,000 ਰੁਪਏ ਹਾਂਜੀ ਹਾਂਜੀ ਇਹਦੇ ਵਿੱਚੋਂ ਪਿਆਰ ਮੁਹੱਬਤ ਫਾਈਨਲ ਜੀ ਕਰਕੇ ਇੱਕ ਹੀ ਗੱਲ ਕਰ ਇਹਦਾ 2,70 ਤੋਂ ਆਪਾਂ ਘਾਟ ਨਹੀਂ ਦੇਣਾ 2,70,000 ਕੋਈ ਹੋਰ ਪਿਆਰ ਮੁਹੱਬਤ ਪੱਕੀ ਜੀ ਕਰਕੇ ਯਾਰ ਪਿਆਰ ਮੁਹੱਬਤ ਇਸ ਤੂੰ ਕੀ ਘਾਟ ਆਪਾਂ ਕਰਨਾ ਨਹੀਂ ਕੋਈ ਚਲੋ ਜਾਨਵਰ ਦੇ ਹਿਸਾਬ ਨਾਲ 2,65,000 ਕਰ ਸੈਸ ਤੋਂ ਘਾਟ ਨਹੀਂ 2,65,000 ਰੁਪਿਆ ਇਹਦੀ ਜੀ 2,65,000 ਕੀਮਤ ਤੇ ਇਨਸ਼ਾਅੱਲਾ ਇਹਦੇ ਵਿੱਚੋਂ ਵੀ ਪਿਆਰ ਮੁਹੱਬਤ ਜ਼ਰੂਰ ਕਰਨਗੇ ਤੇ ਬੱਚਾ ਦਿਖਾਵੇਗਾ ਇਹ ਜੀ ਕੱਟਾ ਥੱਲੇ ਤਕਰੀਬਨ 12 ਤੋਂ 14 ਦਿਨਾਂ ਦਾ ਤਕਰੀਬਨ ਸੂਈ ਹੋਈ ਹੈ ਬਾਕੀ ਮਾਸ਼ਾਅੱਲਾ ਛੱਟਾ ਕੋਈ ਨਹੀਂ ਫਾਰਾ ਕੋਈ ਨਹੀਂ ਥਣਾ ਦੇ ਕਲੀਅਰ ਇਸਦੀ ਗਰੰਟੀ ਦੇਣਗੇ ਜੀ ਅੱਗੋ ਤੀਸਰੇ ਨੰਬਰ ਤੇ 200 ਦਿਖਾ ਰਹੇ ਨੇ ਬੋਲੋ ਜੀ ਇਹ ਦੂਜੇ ਬਾਰੇ ਜੁੱਟੀ ਬਾਈ ਜਾਨ ਜੀ ਤੇ ਬੰਦੇ ਆਉਂਦੇ ਲੈਣ ਦੇਣ ਕਿਸਮਤ ਬਰਾ ਦੁੰਨੀ ਤੁਰਾ ਕਿਸਾਰ ਤੇ ਡੋਡਾ ਚਾਈ ਵਦੀ ਪਾ ਲਿਬਾਸ ਮਾਸ਼ਾਅੱਲਾ ਇਹ ਡੋਰ ਬਾਈ ਜਾਨ ਸੋਹਣਾ ਸੂ ਤੋਂ ਦੁੰਨੀ ਤੱਕ ਦੂਸਰਾ ਵਾਰਾ ਸੂਈ ਹੋਈ ਹੈ ਥੱਲੇ ਕੱਟੀ ਦੋ ਮਾਵਾਂ ਮਾਸ਼ਾਅੱਲਾ ਥੱਲੇ ਕੱਟੀ ਹੈ ਇਹ ਜੇ ਮਨਜ਼ੂਰ ਨਸਲਾਂ ਘਾਟ ਲਗੀਆਂ ਵਧੀਆਂ ਅੱਜ ਐਂ ਵੇ ਇੱਥੇ ਹੁਣ ਮੱਠੀ ਥਾਣ ਵੇਖ ਬੇ ਕੀਮਤਾ ਜੁੱਟੀ ਲੱਗਾ ਹੋਇਆ ਥਣ ਚੰਗਾ ਮਾਸ਼ਾਅੱਲਾ ਲਿਬਾਸ ਚੰਗਾ ਕੱਦ ਬਹੁਤ ਠੀਕ ਹੈ ਤਕਰੀਬਨ ਨਾ ਬਿਲਕੁਲ ਉੱਚਾ ਨਾ ਬਿਲਕੁਲ ਛੋਟਾ ਹੈ ਦਰਮਿਆਨਾ ਕੱਦ ਹੈ ਤੇ ਥਣਾ ਦੀ ਕਲੀਅਰ ਹੈ ਥਣੇ ਛੱਟਾ ਫਾਰਾ ਇਨਸ਼ਾਅੱਲਾ ਤਾਂ ਲੱਭ ਛੱਟਾ ਫਾਰਾ ਨਲਾ ਅਸੀਰ ਸਾਉ ਠੀਕ ਹੋ ਗਿਆ ਤੇ ਤਕਰੀਬਨ ਕਿੰਨੇ ਦਿਨ ਦੀ ਸੂਈ ਹੋਈ ਇਹਨੂੰ ਅੱਜ ਹੋ ਗਿਆ ਬਾਈ ਦਿਨ ਤੀਸਰਾ ਦੇ ਸੂਈ ਨੂੰ ਅੱਛਾ 3 ਦਿਨ ਹੋ ਗਏ ਸੂਈ ਨੂੰ ਥੱਲੇ ਕੱਟੀ ਹੈ ਕੱਟੀ ਬਾਈ ਕੱਟੀ ਵੀ ਮਾਸ਼ਾਅੱਲਾ ਸੋਹਣੀ ਦਿਖਾਣੇ ਇਹਦੇ ਕੋਲ 3 ਦਿਨਾਂ ਦਾ ਬੋਲ ਹੈ ਅਜੇ ਹੁਣ ਦੋ ਬੋਲ ਹੈ ਉਹਨਾਂ ਬਾਈ ਜਾਨ ਐਵੇਂ ਹੁਣ ਤੁਹਾਨੂੰ ਆਖੀ 2-3-4-15-20 ਦਿਨ ਤੱਕ ਜਿਸ ਤਰ੍ਹਾਂ ਖੁਰਾਕ ਪੈਂਦੀ ਦੁੱਧ ਤਾਂ ਉਦੋਂ ਐਵੇਂ ਇਹ ਇਨਸ਼ਾਅੱਲਾ ਤਾਲਾ ਜੋਟੀ ਬਹੁ ਢੇਰ ਨਸਲੇ ਨੇ ਪੈੜੀ ਨਹੀਂ ਠੀਕ ਸਿੰਘਾਂ ਦੀ ਥੋੜੀ ਜੀ ਸਾਦੀ ਹੈ ਤੇ ਬਾਕੀ ਬਾਤ ਬਾਕੀ ਜਾਨਵਰ ਦੁੱਧ ਵਾਲਾ ਹੈ ਅਗਰ ਕੋਈ ਦੋਸਤ ਸ਼ੌਕ ਨਾਲ ਦੁੱਧ ਵਾਸਤੇ ਖਰੀਦਣਾ ਚਾਹੇ ਤੇ ਹਰ ਪਾਸੋਂ ਗੁਣ ਪੂਰਨ ਸਿਰਫ ਸਿੰਘ ਸਾਦਨ ਬਾਕੀ ਪਿਓਰ ਮਾਸ਼ਾਅੱਲਾ ਲੀਲੀ ਦਾ ਬ੍ਰਾਂਡ ਹੈ ਜੀ ਇਹ ਥੱਲੇ ਕੱਟੀ ਹੈ ਕੱਟੀ ਵੀ ਅੱਲਾਹ ਦੇ ਹੁਕਮ ਨਾਲ ਜਿਹੜਾ ਦੋਸਤ ਮਿਹਨਤ ਕਰ ਸੀ 2-2.5 ਸਾਲ ਤੱਕ ਇਹ ਵੀ ਇੱਕ ਮੱਝ ਬਣ ਇਹਦੀ ਜਨਾਬ ਦੱਸੋ ਡਿਮਾਂਡ ਇਹਦੀ ਕੀਮਤ ਬਹੁਤ 2,50,000 ਰੁਪਏ 2,50,000 ਹਾਂਜੀ 2,50,000 ਦੇ ਵਿੱਚੋਂ ਕੀ ਕਮੀ ਪੇਸ਼ੀ ਹੈ ਪਿਆਰ ਮੁਹੱਬਤ ਦੋਸਤੋ ਇਹ ਮਨਜ਼ੂਰ ਨਾ ਆਪਾਂ ਛੱਪ ਖਪੇ ਨਹੀਂ ਗਤਨਾ ਜੀ ਤੇ ਆਪਾਂ 2,40,000 ਦਾ ਫਾਈਨਲ ਲੈ ਲੈਣਾ 10,000 ਰੁਪਏ ਗੁੰਜਾਇਸ਼ ਕਰ ਗਏ ਬਸ ਕੋਈ ਹੋਰ ਇਹਦੇ ਵਿੱਚ ਮੇਰੀ ਮਾਂ ਜੀ ਨੇ ਛੱਡਾ ਨਾਲੇ ਮੋੜ ਪੁੱਛੋ ਤੇ 3,00,000 ਦੀ ਮਾਂ ਜਾਏ ਹਰ ਬੰਦੇ ਦੀ ਆਪੋ ਆਪਦੀ ਸੋਚ ਹੁੰਦੀ ਹੈ ਪਹਿਲਾਂ ਆਛਾਲਾ ਤਿੰਨ ਦੀ ਦੇ ਛੱਡਾਂ ਜਾਂਦੀ ਹੋਈ ਅਈਓ ਜੇ 10,00,000 ਵਾਲੀ ਨੂੰ ਇੱਕ ਲਿਬਾਸ ਨਹੀਂ ਹੁੰਦਾ ਅੱਛਾ ਇਹਦੇ ਚ ਹੋਰ ਕੋਈ ਮਜ਼ੀਦ ਦੋਸਤਾਂ ਦੇ ਨਾਲ ਜਦੋਂ ਵਕਤੀ ਤੌਰ ਤੇ ਚਲੋ ਰਾਤ ਤੱਕ ਪਿਆਰ ਮੁਹੱਬਤ ਕਾਲਿਸਾਂ ਇਨਸ਼ਾਅੱਲਾ ਪਿਆਰ ਮੁਹੱਬਤ ਦੋਸਤਾਂ ਨਾਲ ਜ਼ਰੂਰ ਹੋਏਗੀ ਜਿਹੜਾ ਵੀ ਕੋਈ ਦੋਸਤ ਰਾਬਤਾ ਕਰਦਾ 2,40,000 ਰੁਪਏ ਡਿਮਾਂਡ ਹੈ ਦੂਜਿਆਂ ਨੂੰ ਸੂਈ ਹੋਈ ਥੱਲੇ ਕੱਟੀ ਹੈ 3 ਦਿਨ ਦੀ ਸੂਈ ਹੈ ਤਕਰੀਬਨ ਦੁੱਧ ਕਿੰਨਾ ਹੈ ਤਕਰੀਬਨ 2 ਦਿਨ ਤੋਂ ਕੋਲ ਆਇਆ 10 ਕਿਲੋ ਬੋਲਾ ਬੋਲਾ 10 ਕਿਲੋ ਅਜੇ ਬੋਲਾ ਹੈ ਤੇ ਜਦੋਂ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਜੋਟੀ ਜਿਹੜੀ ਨੇ ਮੇਰੀ ਇਹਨੂੰ ਖੁਰਾਕ ਦੇ ਮੈਨੇ 15-16 ਕਿਲੋ ਇਨਸ਼ਾਅੱਲਾ ਤਾਲਾ ਦੇਵੇ ਠੀਕ ਹੋ ਗਿਆ ਜੀ ਇਹ ਰੁਟੀਨ ਵਾਈਜ਼ ਨਾ ਜੀ ਅੱਗੇ ਦਿਖਾਓ ਜੀ ਉਸ ਤੋਂ ਬਾਅਦ 204 ਨੰਬਰ ਤੇ ਜੋਟੀ ਦਿਖਾ ਰਹੇ ਨੇ ਮੱਝ ਜੋਟੀ ਏ ਨਾਲ ਪੁੱਛ ਲਈ ਮੈਂ ਜਾਣਾ ਤੀਸਰਾ ਸੂਆ ਸੂਈ ਹੋਈ ਹੈ ਅੱਛਾ ਤੀਸਰਾ ਸੂਆ ਸੂਈ ਹੋਈ ਹੈ ਪਰਸੂ ਸੂਈ ਹੈ ਕੱਲ ਮੋੜਾ ਸਦਾਲੇ ਤੇ ਲਾਦ ਲਈ ਠੀਕ ਹੈ ਮਤਲਬ 2 ਦਿਨ ਦੀ ਸੂਈ ਹੋਈ ਹੈ ਅੱਜ ਤੀਸਰਾ ਦਿਨ ਸੂਈ ਨੂੰ ਹੋ ਗਿਆ ਠੀਕ ਹੈ ਤੀਸਰਾ ਦਿਨ ਸੂਈ ਨੂੰ ਹੋ ਗਿਆ ਔਰ ਤੀਸਰਾ ਹੀ ਵਾਰਾ ਸੂਈ ਹੋਈ ਹੈ ਤੀਸਰਾ ਵਾਰਾ ਸੂਈ ਹੋਈ ਤਾਂ ਅਮਾ ਜਨਾ ਮਨਜ਼ੂਰ ਜੇ ਮੇਰੀ ਮਾਂ ਨੂੰ ਖੁਰਾਕ ਪਵੇ ਅਲਹਮਦੁਲਿਲਾ ਮੈਂ ਇਹ ਗਰੰਟੀ ਇਸ ਮਾਂ ਦੀ ਦੇਣਾ ਪਰ ਜਿਹੜਾ ਨਾ ਖੁਰਾਕ ਬੰਦਾ ਦੇਵੇ 20 ਕਿਲੋ 18 ਕਿਲੋ ਉਹ ਰੁਟੀਨ ਮਾਈ ਨਾ ਮਾਈ ਦੁੱਧ ਦੇਸੀ ਇਨਸ਼ਾਅੱਲਾ 18 ਤੋਂ 20 ਕਿਲੋ ਤੱਕ ਦੁੱਧ ਦੇਣ ਵਾਲੀ ਹੈ ਉਹ ਮਾਈ ਤੇ ਲਿਬਾਸ ਨਹੀਂ ਦਿਸਦਾ ਪਿਆ ਹਲੇ ਤਾਂ ਮੱਝ ਯਾਰ ਕੱਲ ਥੱਕੀਆਂ ਥੁੱਕੀਆਂ ਤੇ ਜੀ ਸਫਰ ਕੀਤਾ ਹੋਇਆ ਜਾਨਵਰ ਅਜੇ ਸੈੱਟ ਨਹੀਂ ਹੋਏ ਬਾਕੀ ਇਨਸ਼ਾਅੱਲਾ ਜਿਵੇਂ ਹੀ ਦਿਨ ਪੈਂਦੇ ਜਾਂਦੇ ਨੇ ਖੁਰਾਕ ਲੱਗਦੀ ਹੈ ਤਾਂ ਮੈਂ ਇਹਨੂੰ ਕੱਦ ਬੋਤ ਜੀ ਤੇ ਜੇ ਤਾਂ ਤੀਸਰਾ ਬਹੁ ਸੂਈਏ ਤੇ ਅਲਹਮਦੁਲਿਲਾ ਮੈਂ ਮਾਜ ਮੇਰੀ ਸਾਹ ਸਾਰੀ ਚੰਗੀ ਵੇਲ ਚੰਗੀ ਹੈ ਕੱਦ ਬਹੁਤ ਚੰਗਾ ਜਿਸਾਮਤ ਦੀ ਚੰਗੀ ਜੁੱਸੇ ਵਜੂਦ ਵਾਲੀ ਤਗੜੀ ਮੱਝ ਹੈ ਥੱਲੇ ਕੀ ਦੱਸਿਆ ਕਿਲੋ
ਬੋਲਾ ਬੋਲਾ ਅਜੇ 10 ਤੋਂ 12 ਕਿਲੋ ਔਰ ਇਨਸ਼ਾਅੱਲਾ ਅਗਰ ਕੋਈ ਦੋਸਤ ਤੁਹਾਡੇ ਨਾਲ ਇਹਦਾ ਬਿਆਨਾ ਕਰਦਾ ਤੇ 18 20 ਦਿਨ ਤੱਕ ਕਿੰਨਾ ਦੁੱਧ ਚਾਹੀਦਾ ਇਨਸ਼ਾਅੱਲਾ ਤਾਂ 18 19 ਕਿਲੋ ਮੇਰੇ ਮਾਈ 18 ਤੋਂ 19 ਕਿਲੋ ਅਗਰ ਕੋਈ ਦੋਸਤ ਖੜ ਦੂਸਰਾ ਮਹਿਲਾ ਸੱਤਨ ਤੋਂ ਬਾਅਦ ਦੇ ਦੇ ਨਾਲ ਗਰੰਟੀ ਦੇਣੀ ਅਲਹਮਦੁਲਿਲਾ ਮਾਜੇ ਦੁਆ ਨਸਲੇ ਨੇ ਬੇਨਸਲੀ ਨਹੀਂ ਠੀਕ ਹੋ ਗਿਆ ਖਾਣਾ ਦੀ ਕਲੀਅਰ ਹੈ ਬਿਲਕੁਲ ਇਨਸ਼ਾਅੱਲਾ ਤਾਂ ਬੜਾ ਬੱਲੇ ਕੋਈ ਛੱਟਾ ਫੁਆਰਾ ਨਾ ਕਰ ਕੋਈ ਛੱਟਾ ਨਾ ਫੁਆਰਾ ਨਾ ਜੀ ਇਹਦੀ ਡਿਮਾਂਡ ਬੋਲੋ ਇਹਦੀ ਡਿਮਾਂਡ 2,90,000 ਰੁਪਏ 2,90,000 ਰੁਪਏ ਜੀ ਡਿਮਾਂਡ ਹੈ ਇਨਸ਼ਾਅੱਲਾ 18 ਕਿਲੋ 20 ਕਿਲੋ ਕਰਨ ਵਾਲੇ ਮਾਜ ਤੇ ਬਾਕੀ ਡਾਕਾ ਬਰਾਟਾ ਮਾਜ ਸਾ ਸਾਰੇ ਮੱਝਾਂ ਚ ਮੱਝ ਮਾਸ਼ਾਅੱਲਾ ਚੰਗਾ ਨਾਮ ਸੁਣ ਰੱਬ ਦਾ ਵਜੂਦ ਵਾਲੇ ਮਾਜ ਇਹਦੇ ਚ ਕੀ ਪਿਆਰ ਮੁਹੱਬਤ ਹੈ 2,90,000 ਚ ਇਹਦਾ ਆਪਾਂ 2,80,000 ਫਾਈਨਲ ਲੈ ਲਾ 2,80,000 ਰੁਪਇਆ ਪਿਆਰ ਮੁਹੱਬਤ ਕਰਕੇ ਔਰ ਇਨਸ਼ਾਅੱਲਾ ਇਹਦੇ ਵਿੱਚ ਵੀ ਜ਼ਰੂਰ ਪਿਆਰ ਮੁਹੱਬਤ ਕਰਨਗੇ ਮੱਝੀ ਮੇਰੀ ਤਰਾ ਚਾਰ ਰੱਖਦੀਆਂ ਆਪਾਂ ਨਹੀਂ ਮੋਲ ਜੀ ਦਿਖਾਓ ਅੱਗੇ ਪੰਜਵੇਂ ਨੰਬਰ ਤੇ ਜੀ ਪੰਜਵੇਂ ਨੰਬਰ ਤੇ ਅੱਗੋਂ ਦਿਖਾ ਰਹੇ ਨੇ ਜੀ ਡਿਟੇਲ ਇਹਦੀ ਦੱਸ ਵੀ ਬਾਈ ਜਾ ਦੁਆ ਬਾਈ ਮਨਜ਼ੂਰ ਹੈ ਤੀਸਰਾ ਸੂਆ ਸੂਈ ਹੈ ਜੀ ਤੇ ਥੱਲੇ ਦੇ ਕੱਟੀ ਜੀ ਤੇ ਔਰ ਮਾਜ ਨਾ ਚੰਗੀ ਬਹੁਤ ਦੋ ਦਾਲੀ ਠੀਕ ਹੈ ਹਾਂ ਔਰ ਕਿਸ ਪਾਸ ਮਾਜ ਥੁੜਕੀ ਨਹੀਂ ਮਾਜ ਨੂੰ ਲਾਮ ਕੱਦ ਤੇ ਕੱਦ ਤੇ ਮਾਸ਼ਾਅੱਲਾ ਬਿਲਕੁਲ ਚੰਗਾ ਉੱਚਾ ਲੰਮਾ ਚੰਗੀ ਤਗੜੀ ਮਾਜ ਤੇ ਕਿੰਨਾ ਕ ਦਿਨਾਂ ਦੀ ਸੂਈ ਹੋਈ ਹੈ ਇਹ ਅੱਜ ਪਰਸੋਂ ਸੂਈ ਹੈ ਮਤਲਬ ਇਹਨੂੰ ਵੀ ਅੱਜ ਤੀਸਰਾ ਦਿਨ ਸੂਈ ਨਹੀਂ ਤੇ ਤੀਸਰਾ ਹੀ ਵਾਰਾ ਸੂਈ ਹੋਈ ਹੈ ਥੱਲੇ ਕੱਟੀ ਹੈ ਕੱਟੀ ਕੱਟੀ ਥੱਲੇ ਮਾਸ਼ਾਅੱਲਾ ਬਾਕੀ ਕੱਦ ਬਹੁਤ ਚੰਗਾ ਵਜੂਦ ਚੰਗਾ ਮਾਸ਼ਾਅੱਲਾ ਮੱਝ ਦੇ ਕੋਲ ਵੇਲ ਮਨਜ਼ੂਰ ਕਿਸ ਪਾਸ ਤਗੜੀ ਹੈ ਥੁੜਕੀਆਂ ਇਹਨੇ ਲੈਂਦੇ ਨੇ ਕਿਸਮਤ ਬਰਾਤ ਦੀ ਗੱਲਾਂ ਖਾਣ ਚੰਗਾ ਲਿਬਾਸ ਮਾਸ਼ਾਅੱਲਾ ਚੰਗਾ ਥਾਨ ਵਿਰਲ ਦੇ ਵਿੱਚ ਵੀ ਹਾਲਾਂਕਿ ਤੀਸਰਾ ਵਾਰਾ ਲੇਕਿਨ ਮੁੱਠੀ ਬਾਰੇ ਸਮਝ ਥਾਨ ਹੈ ਬਿਲਕੁਲ ਮੋਟਾ ਚੁਆਪ ਸਮਾਂ ਠੀਕ ਹੈ ਕੋਈ ਛੱਟਾ ਫਾਰਾ ਵਾਜ ਘਟ ਨਹੀਂ ਇਹਦੇ ਕੋਲ ਤਿੰਨਾਂ ਦਿਨਾਂ ਦਾ ਬੋਲੇ ਦੀ ਕੀ ਰੁਟੀਨ ਹੈ ਇਹਦੇ ਕੋਲ ਰੁਟੀਨ ਵਾਜ ਨਾ ਜਿਹੜਾ ਇਸ ਟਾਈਮ ਬੋਲ ਬੋਲ 12 ਕਿਲੋ ਕੋ 12 ਕਿਲੋ ਚੁਆਈ ਕਰਵਾ ਕੇ ਦੇਓਗੇ ਚੁਆਈ ਕਰਵਾ ਕੇ ਦੂਜਨ ਦੀ ਕੀ ਰੁਟੀਨ ਰਹੀ ਹੈ ਕਿੰਨਾ ਕ ਦੁੱਧ ਦਿੰਦੀ ਰਹੀ ਹੈ ਇਹ ਦੂਜਨ ਹੋ ਕੇ ਮਾਇਨਾ 18 ਕਿਲੋ 19 ਕਿਲੋ 18 ਕਿਲੋ 19 ਕਿਲੋ ਦੁੱਧ ਦਿੰਦੀ ਰਹੀ ਹੈ ਦੁੱਧ ਹੁਣ ਵੀ ਇਨਸ਼ਾਅੱਲਾ ਇੰਨਾ ਕਰ ਸਕੇ ਨਹੀਂ ਮਾਇ ਤੇ ਯਾਰ ਮੂੰਹ ਤੇ ਪੰਦਾ ਅੱਲਾ ਮਾਫੀ ਦੋ ਟੈਨਸ਼ਨ ਨਹੀਂ ਲੈਣੀ ਪਰ ਠੀਕ ਮੂੰਹ ਵੈਸੇ ਆ ਮੂੰਹ ਦੀ ਕਿਸ ਤਰ੍ਹਾਂ ਸੀਲ ਹੈ ਸੀਲ ਸਾਬ ਮੂੰਹ ਪਕੜ ਕੇ ਵਿਖਾ ਛੱਡੋ ਜੀ ਨਹੀਂ ਨਹੀਂ ਉਹ ਕੋਈ ਟੈਨਸ਼ਨ ਕਿਸ ਕਿਸ ਚਲੋ ਠੀਕ ਹੋ ਗਿਆ ਸੀ ਸਾਉ ਮੱਚ ਠੀਕ ਹੋ ਗਿਆ ਜੀ ਆਲੀ 12 ਕਿਲੋ ਜੀ ਇਹਦੇ ਕੋਲ 12 ਤੋਂ ਤੇਰੇ ਕੋਲ ਹਾਜ਼ਰ ਮੌਕੇ ਬੋਲਾ ਤੀਸਰਾ ਵਾਰਾ ਸੂਈ ਹੋਈ 3 ਦਿਨ ਦੀ ਥੱਲੇ ਕੱਟੀਏ ਤੇ ਇਨਸ਼ਾਅੱਲਾ ਜਿਵੇਂ ਮੈਲਾ ਸੱਟ ਸੀ ਅੱਲਾ ਦੇ ਹੁਕਮ ਨਾਲ ਦੁੱਧ ਤੇ ਵਧਣਾ 18-17 ਕਿਲੋ ਤੱਕ ਦੁੱਧ ਕਰਾਂਗਾ ਇਨਸ਼ਾਅੱਲਾ ਮੇਰੀ ਇਹ ਤਾਂ ਦੂ ਇਹ ਮੱਝ ਇਨਸ਼ਾਅੱਲਾ ਤਾਂ ਇਹਨਾਂ ਨੂੰ ਖੁਰਾਕ ਹੋਵੇ ਤੇ ਯਕੀਨ ਕਰ 35-36 ਕਿਲੋ ਦੋਵੇਂ ਦੁੱਧ ਮਾਰੇ ਸਹੀ ਹੋ ਗਿਆ ਜੀ ਇਹਦਾ ਬੋਲੋ ਕੀਮਤ ਇਹਦੇ ਵੀ 2,90,000 ਰੁਪਏ 2,90,000 ਉਵੇਂ ਪਿਆਰ ਮੁਹੱਬਤ ਕਿੰਨੀ ਇਹਦੇ ਚ ਇਹਦੇ ਵੀ 80-100 ਵੀ ਨਹੀਂ ਘੱਟ ਹੋਣਾ ਅੱਛਾ 2,80,000 ਰੁਪਇਆ ਇਹਦੀ ਵੀ ਡਿਮਾਂਡ ਹੈ 2,90,000 ਚੋਂ 10,000 ਦੀ ਗੁੰਜਾਇਸ਼ ਕਰਕੇ ਔਰ ਇਨਸ਼ਾਅੱਲਾ ਯਾਰ ਇਹਨਾਂ ਦੀ ਮੱਝ ਦਿੰਦਾ ਕੋਈ ਨਹੀਂ ਯਕੀਨ ਕਰ ਇਹਦੇ ਵਿੱਚ ਵੀ ਵਕਤੀ ਤੌਰ ਜ਼ਰੂਰ ਪਿਆਰ ਮੁਹੱਬਤ ਕਰਨਗੇ ਜੀ ਦਿਖਾਓ ਅੱਗੇ 6ਵੇਂ ਨੰਬਰ ਤੇ ਜੀ ਜੀ ਉਸ ਤੋਂ ਬਾਅਦ 200 ਜੋੜਾ ਦਿਖਾ ਰਹੇ 6ਵੇਂ ਨੰਬਰ ਔਰ 7ਵੇਂ ਨੰਬਰ ਵਾਲੇ ਦੋ ਮਤਲਬ ਜੋਟੀਆਂ ਦਿਖਾ ਰਹੇ ਜੋੜਾ ਜੋਟੀਆਂ ਦਾ ਇਹ ਸੂਣ ਵਾਲੀਆਂ ਇਹ ਦੋਵੇਂ ਬਾਈ ਜਾਨ ਸੂਣ ਵਾਲੀਆਂ ਦੋਵੇਂ ਜੋਟੀਆਂ ਸੂਣ ਵਾਲੀਆਂ ਤੇ ਲੇਕਿਨ ਮਨਜ਼ੂਰ ਲੈਂਦੇ ਨੇ ਕਿਸਮਤ ਬਰਾਤ ਦੀ ਗੱਲ ਅਕਸਰ ਮੈਂ ਆਖ ਛੱਡਦਾ ਹੁੰਦਾ ਜ਼ਿੰਦਗੀ ਦਾ ਪਤਾ ਕੋਈ ਨਹੀਂ ਕਿਹੜੇ ਮੋੜ ਤੇ ਮੁੱਕ ਜਾਣੀ ਤੇ ਲੇਕਿਨ ਹਰ ਬੰਦੇ ਦੀ ਆਪੋ ਆਪ ਦੀ ਸੋਚ ਹੈ ਬੰਦੇ 14-14 ਲੱਖ ਵੀ ਮੰਗਦੇ ਪੈਣ 10-10 ਲੱਖ ਵੀ ਮੰਗਦੇ ਪੈਣ ਹਰ ਬੰਦੇ ਦੀ ਆਪੋ ਆਪ ਦੀ ਸੋਚ ਹੈ ਲੇਕਿਨ ਮੇਰੀ ਮਾਂ ਦੀਆਂ ਵੰਡਾਂ ਜੀ ਤੇ ਬਨਾਵਟਾਂ ਜੀ ਤੇ ਜੋਟੀਆਂ ਦੇ ਕਿਸੇ ਪਾਸੋਂ ਜਬ ਮੱਝ ਮੇਰੀ ਥੁੜਕੀਆਂ ਮੈਂ ਨਸਲ ਗੁਣ ਤੇ ਬਨਾਵਟ ਬਿਲਕੁਲ ਬਿਲਕੁਲ ਸਹੀ ਚੀਜ਼ਾਂ ਹੁੰਦੀਆਂ ਨੇ ਅਸਲ ਜਿਹੜੀ ਦਾ ਮੋਹਰਾ ਨਸਲ ਹੈ ਜੀ ਉਹ ਆ ਅਸਲ ਨਸਲ ਹੈ ਅੱਛਾ ਇਹਦੀ ਕੀ ਪਛਾਣ ਹੈ ਇਹਦੀ ਪਛਾਣ ਇਹ ਸਾਰੀ ਮੁਸ਼ਕੀ ਅੱਛਾ ਪਿਓਰ ਮੁਸ਼ਕੀ ਕੋਈ ਕਿਸੇ ਪਾਸੋਂ ਨਹੀਂ ਬਿਲਕੁਲ ਨਾ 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 ਸਿਰਫ ਆ ਦੋ ਵਾਲ ਇਹ ਛੁੱਟਣ ਬਾਕੀ ਸਾਰੀ ਮੁਸ਼ਕੀ ਹੈ ਪਿਓਰ ਕਾਲੀ ਮੁਸ਼ਕੀ ਜੋਟੀ ਇਹ ਆ ਬਸ ਦੋ ਉਂਗਲ ਦਬਾ ਠੀਕ ਹੋ ਗਿਆ ਜੀ ਅੱਖਾਂ ਵੀ ਕਾਲੀਆਂ ਸਿੰਗੀ ਕਾਲੀ ਜਿਸਮ ਪੂਰਾ ਇੱਕ ਵਾਲ ਬਰਾਬਰ ਵੀ ਨਹੀਂ ਸਫੈਦ ਸਿਰਫ ਪੁੱਛਲ ਸਫੈਦ ਹੈ ਬਾਕੀ ਇਹ ਕਿੰਨਵਾਂ ਵਾਰਾ ਦੂਜਣ ਸੁਣੀ ਹੈ ਦੂਜਣ ਬਾਈ ਜਾਨ ਸੁਣੀ ਹੈ ਦੂਸਰਾ ਵਾਰਾ ਸੁਣੀ ਹੈ ਸੁਣੀ ਹੈ ਸੱਤਵੇਂ ਨੰਬਰ 6ਵੇਂ ਨੰਬਰ ਦਾ ਬਰਾਤ ਦੀ ਗੱਲਾਂ ਐਡੇ ਪੁੱਠੇ ਐਡੇ ਡਾਕਾ ਪਰਾਟਾ ਆਮਾ ਮੱਝ ਨੂੰ ਕੋਈ ਵਧੀਆ ਹੋਣੀ ਕਿੰਨੇ ਕ ਦਿਨ ਲੈਂਦੀ ਤਕਰੀਬਨ ਇਹ ਦਿਨ ਲੈ ਜਾਣੇ 10 ਲੈ ਜਾਵੇ 15 ਇਹ ਗੱਲ ਹੋਰ ਹੈ ਇਸ ਮੱਝ ਦੀ ਗਾਰੰਟੀ ਅਗਰ 20-22 ਗੱਡੀਆਂ ਦੋਦੀਆਂ ਨਾ ਮਾਰੇ ਤੇ ਜੋ ਮਰਜ਼ੀ ਕਰੇ ਲੇਕਿਨ ਦੂਈ ਗੱਲ ਜੇ ਮਾਇ ਮੇਰੇ ਦੋਨੀ ਤਰ੍ਹਾਂ ਕੇ ਸੂਤ ਆਏ ਪਾਣੀ ਤੇ ਪੀਵਨ ਤੇ ਔਖੀ ਹੋ ਕੇ ਜਾਸੀ ਇਨਸ਼ਾਅੱਲਾ ਤਾਲਾ ਅੱਛਾ ਲਿਬਾਸ ਮਤਲਬ ਇੰਨਾ ਬਣਾਉਂਦੇ ਆ ਬਿਲਕੁਲ ਜੀ ਪਹਿਲਾਂ ਦੇ ਦੁੱਧ ਐਵਰੇਜ ਕੀ ਰਹੀ ਹੈ ਪਹਿਲਾਂ ਦੀ ਐਵਰੇਜ ਹੁੰਦੀ 18 ਗੱਡੀਆਂ ਸੀ ਚੁੰਦੇ ਰਿਆ ਪੱਠਿਆ ਅੱਛਾ 17-18 ਕਿਲੋ ਦੁੱਧ ਦੀ ਚੁਆਈ ਪਹਿਲਾਂ ਦੀ ਕਰਦੇ ਰਹੇ ਹੁਣ ਦੂਜਣ ਸੁਣੀ ਹੈ ਦਿਨ ਲੈਂਦੀ 10 ਤੋਂ 15 ਕਦਮੋਟ ਮਾਇ ਨੂੰ ਥੋੜਾ ਕਿਸ ਪਾਸੋਂ ਥੁੜਕੀ ਜਾਏ ਮਾਸ਼ਾਅੱਲਾ ਹਰ ਪਾਸੋਂ ਚੰਗੀ ਤਗੜੀ ਔਰ ਡਾਕਾ ਪਰਾਠਾ ਮਾਇ ਨੂੰ ਲੈਣ ਦੇਣ ਕਿਸਮਤ ਬਰਾਤ ਦੀ ਗੱਲਾਂ ਖੂਬਸੂਰਤ ਮਾਸ਼ਾਅੱਲਾ ਹਰ ਪਾਸੋਂ ਕਿਸੇ ਪਾਸੋਂ ਕਮੀ ਨਹੀਂ ਹੈ ਜੋਟੀ ਨੂੰ ਨਸਲ ਲੱਲੋ ਕਮੀ ਕੋਈ ਨਹੀਂ ਗੁਣ ਮਾਸ਼ਾਅੱਲਾ ਪਿਆਰੇ ਨੇ ਹਰ ਪਾਸੋਂ
ਖੂਬਸੂਰਤੀ ਵੱਲੋਂ ਕਮੀ ਕੋਈ ਨਹੀਂ ਹੈ। ਦੁੱਧ ਅੱਲਾ ਦੇ ਹੁਕਮ ਨਾਲ 17-18-19 ਕਿਲੋ ਤੱਕ ਦੇਣ ਵਾਲੀ ਜੋਟੀ ਹੈ। ਦੂਜੇ ਨੰਬਰ ਤੇ ਐਡੀ ਜੋਟੀ ਕਾਦ ਬਹੁਤ ਤੋ ਕੇ ਇਹ ਵੇਖਦਾ ਜੀ ਉਹ ਦੀ ਅਸੀਰ ਬੜੀ ਠੀਕ ਹੈ। ਚਲੋ ਇਹਦੀ ਹੁਣ ਜਨਾਬ ਡਿਮਾਂਡ ਦੱਸੋ ਥਣਾ ਦੀ ਕਲੀਅਰ ਹੈ ਇਨਸ਼ਾਅੱਲਾ ਤਾ ਕੋਈ ਨਾ ਕੋਈ ਐਸੀ ਦੀ ਗਾਰੰਟੀ ਹੋ ਸੀ ਸੂਣ ਤੋਂ ਬਾਅਦ ਵੀ ਪਿੱਛਾ ਮਾਰੇ ਜੀ ਕੋਈ ਗੱਲ ਉਹ ਟੈਨਸ਼ਨ ਉਹ ਸਾਡੀ ਗਾਰੰਟੀ ਪਿੱਛੇ ਦੀ ਥਣਾ ਦੀ ਇਨਸ਼ਾਅੱਲਾ ਸੀ ਦੀ ਗਾਰੰਟੀ ਹੋ ਸੀ ਇਹਦੀ ਕੀਮਤ ਬੋਲੋ ਇਹ ਦਿਆ ਜੋੜੇ ਦੀ ਇਕੱਠੀ ਮੰਗਣੀ ਪਾਓ ਅੱਛਾ ਜੋੜਾ ਦਿਖਾਓ ਜੀ ਅਕੇ ਜੋੜਾ ਸਿਆਲਕੋਟ ਵਾਲੇ ਖਾਰੀਆਂ ਵਾਲੇ ਗੁਜਰਾਤ ਵਾਲੇ ਮੰਡੀ ਵਾਲੇ ਇਹ ਬੰਦੇ ਨੇ ਆਖੇ ਮੁਜ਼ਫਰ ਇੱਥੇ ਤੋਹਫੇ ਨਹੀਂ ਲਿਆਂਦੇ ਠੀਕ ਹੋ ਗਿਆ ਘਰ ਆ ਕੇ ਘਰ ਆ ਕੇ ਤੋੜ ਦੇ ਮੈਂ ਆਇਆ ਇਹ ਵੀ ਦੂਜਾ ਨੇ ਤਗੜੀ ਪੁੱਠਾ ਵਜੂਦ ਚੰਗਾ ਕੱਦ ਬਹੁਤ ਚੰਗਾ ਮੱਝੀ ਨੂੰ ਯਕੀਨ ਕਰ ਵੀ ਸਿਰ ਦੁੱਧ ਕੀ ਆਉਂਦਾ ਨਹੀਂ ਮਾਸ਼ਾਅੱਲਾ ਜਿਵੇਂ ਜਿਸ ਬਣਨਾ ਮਾਸ਼ਾਅੱਲਾ ਜੀ ਬੋਲੋ ਜੋੜੇ ਦੀ ਕੀਮਤ ਜੋੜੇ ਦੀ ਕੀਮਤ 8 ਲੱਖ ਰੁਪਈਆ ਬੋ ਜੋੜੇ ਦੀ ਕੀਮਤ 4-4 ਲੱਖ ਰੁਪਈਆ ਸਾਢੇ 3 ਲੱਖ ਇਹਦੀ ਡਿਮਾਂਡ ਹੈ ਤੇ ਇਹਦੀ 4.5 ਲੱਖ ਡਿਮਾਂਡ ਹੈ ਤੇ ਇਹਦੇ ਵਿੱਚੋਂ ਹੁਣ 8 ਲੱਖ ਦੇ ਵਿੱਚੋਂ ਕਿੰਨੀ ਕੁ ਪਿਆਰ ਮੁਹੱਬਤ ਕੀਮਤ ਕੋਈ ਜ਼ਿਆਦਾ ਨਹੀਂ ਹੈ ਨਾ ਯਾਰ ਇਹ ਹੋਰ ਅੰਗੀਆਂ ਮਨਜ਼ੂਰ ਇਹ ਮੁਲਕ ਤੇ ਇੱਕ ਇੱਕ ਦਾ ਇਤਨਾ ਇਤਨਾ ਮੋਲ ਮੰਗ ਲੈਂਦਾ ਤੇ ਮੈਂ ਜੋੜੇ ਦਾ ਮੰਗਿਆ ਅੱਛਾ ਚਲੋ ਮੱਝਾਂ ਮਾਸ਼ਾਅੱਲਾ ਚੰਗੀਆਂ ਨੇ ਗੱਲ ਇੱਕ ਗੱਲ ਹੋਰ ਜਿਹੜੇ ਡੇਰੇ ਦੀ ਅਸਲ ਸ਼ਾਨ ਹੈ ਡੇਰੇ ਦੀ ਠੀਕ ਹੋ ਗਿਆ ਜੀ ਬੋਲੋ ਹਾਂ ਇਹਦੇ ਚੁਕਾਰ ਮੋਪਾ ਜਿੰਨੀ ਕਰਨੀ ਜੋ ਕਰੋ ਹਾਂ ਇਹ ਜੋੜੇ ਚੁੱਪ 20,000 ਛੱਡ ਦਿਸਾਂ 780 ਹੁਣ ਰਲ ਕੇ ਕਾਸ਼ਿਆ ਟੋਰ ਸੈਰ ਦੇ ਟੋਰ ਤੇ ਜਿਹੜੇ ਚ ਜੋ ਮਜ਼ੇ ਆਈ ਟੋਰ ਇਕੱਠੀ ਟੋਰ ਇਕੱਠੀ ਟੋਰ ਇਕੱਠੀ ਟੋਰ ਕਰ ਲੈ ਲੈਣ ਦੇਣ ਤਾਂ ਕਿਸਮਤ ਬਰਾਤ ਦੀ ਗੱਲ ਅੱਗੋਂ ਹਟ ਜਾ ਚਲੋ ਅੱਲਾ ਪਾਕ ਨਸੀਬ ਦੇ ਵਿੱਚ ਕਰੇ 7,80,000 ਰੁਪਇਆ ਡਿਮਾਂਡ ਹੈ ਇਹਦੇ ਵਿੱਚੋਂ ਮਜ਼ੀਦ ਜਿਹੜਾ ਵੀ ਕੋਈ ਛੱਡ ਛਡਾਓ ਇਨਸ਼ਾਅੱਲਾ ਦੋਸਤਾਂ ਦੇ ਨਾਲ ਜ਼ਰੂਰ ਕਰਿਆ ਜੇ ਜੀ ਦਿਖਾਓ ਅੱਗੇ ਜੀ ਅੱਗੋਂ 8ਵੇਂ ਨੰਬਰ ਤੇ ਮੀਨੀਆਂ ਤੇ ਮੋੜ ਪਹਿਲੇ ਨੋ ਕੇ ਹਾਲ ਚੱਪਕੀ ਮੂੰਹ ਚੁਵੇ ਮੂੰਹ ਚੋਗੀ ਤੇ ਛੋਟੇ ਛੋਟੇ ਮੀਨੇ ਕਲਿੱਪ ਪਹਿਲਾਂ ਸੂਆ ਸੂਣ ਵਾਲੀ ਆ ਜੇ ਸੂਣੀ ਏ ਤੇ ਦਿਨ ਲੈਂਦੀ ਏ ਤਕਰੀਬਨ ਦਿਨ ਲੈ ਜਾ ਸੀ ਤਕਰੀਬਨ 20 ਲੈ ਜਾਵੇ 25 ਲੈ ਜਾਵੇ ਮਹੀਨਾ ਵੀ ਹੋ ਸਕਦਾ ਮਹੀਨੇ ਦੇ ਲਗਭਗ 20 ਦਿਨਾਂ ਤੋਂ ਮਹੀਨੇ ਦੇ ਅੰਦਰ ਬਾਹਰ ਇਨਸ਼ਾਅੱਲਾ ਲਿਬਾਸ ਹਾਲ ਜੋਟੀ ਬਣਾਵਣਾ ਮਹਿਸੂਸ ਹੀ ਕੋਈ ਨਹੀਂ ਹਾਂ ਤੇ ਨਾਲੇ ਦੂਜੇ ਨੰਬਰ ਤੇ ਆ ਮੱਝੀ ਵਧੀਆ ਨੇ ਜੀ ਜੀ ਥੱਲੇ ਬਹਿ ਕੇ ਜਿਵੇਂ ਮਰਜ਼ੀ ਬੰਦਾ ਵਿਸ਼ਾਖ ਦੀ ਦਾ ਵੇਖ ਖਾਨ ਮੇਰਾ ਤਿੰਨੇ ਬੰਦਾ ਇਹ ਨਾ ਕੇ ਬਈ ਕੁਝ ਜੀ ਚਲੋ ਜੀ ਹੁਣ ਬੋਲੋ ਡਿਮਾਂਡ ਕੀ ਜੇ ਇਹਦੀ ਡਿਮਾਂਡ 2,50,000 ਰੁਪਏ 2,50,000 ਰੁਪਈਆ ਇਹਦੇ ਵਿੱਚੋਂ ਕੀ ਪਿਆਰ ਮੁਹੱਬਤ ਦੋਸਤਾਂ ਦੇ ਨਾਲ ਹੈ ਨਹੀਂ ਨਹੀਂ ਇਸ ਤੋਂ 100 ਵੀ ਨਹੀਂ ਬਹੁਤ ਕੱਟ ਕਰਨਾ ਕੋ ਮਜ਼ੀਦ ਕੋ ਪੱਕੀ ਨਹੀਂ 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 ਆਪਾਂ ਇਸ ਤੋਂ 100 ਵੀ ਨਹੀਂ ਕੱਟ ਕਰਨਾ ਅੱਛਾ 2,50,000 ਰੁਪਏ ਫਾਈਨਲ ਹੈ ਆ ਫਾਈਨਲ ਕੋਈ ਹੋਰ ਹੈ ਕਮੀ ਬੇਸ਼ੀ ਦੇ ਦੱਸੋ ਨਹੀਂ ਨਹੀਂ ਇਹਦੇ ਚ ਕਮੀ ਪੇਸ਼ੀ ਕਤਰੀ ਤੇ ਹੋਰ ਦੀ ਕਾਇ ਨਹੀਂ ਅੱਛਾ ਚਲੋ ਕਿ ਦੋਸਤ ਸਾਡੇ ਨਾਲ ਮਜ਼ੀਦ ਆਪੇ ਹੀ ਕੋ ਝਗੜਾ ਕਰਨਾ ਹੋਵੇ ਤੇ ਕਰ ਲੈਣ ਬਾਕੀ ਜੋਟੀ ਦੇ ਲਿਹਾਜ਼ ਨਾਲ ਬਿਲਕੁਲ ਦੋਸਤੋ ਕੀਮਤ ਕੋਈ ਨਹੀਂ ਹੈ ਮਾਸ਼ਾਅੱਲਾ ਮੁਨਾਸਿਬ ਔਰ ਖੂਬਸੂਰਤ ਜੋਟੀ ਹੈ ਜੀ ਦਿਖਾਓ ਅੱਗੇ ਜੀ ਅੱਗੇ 9ਵੇਂ ਨੰਬਰ ਤੇ ਹਨ ਆ 9ਵੇਂ ਨੰਬਰ ਤੇ 9ਵੇਂ ਨੰਬਰ ਤੇ ਜੋਟੀ ਦੋਸਤੋ ਦਿਖਾ ਰਹੇ ਤੇ ਲੈ ਤੇ ਆਖਰੀ ਜੋਟੀ ਬਿਲਕੁਲ ਜੀ ਜੋਟੀ ਨੂੰ ਥਾਨ ਵੇ ਵੇਖ ਆ ਅਸਲ ਥਾਨ ਡੇਡੀ ਵਾਲਾ ਅੰਦੇ ਡੇਡ ਲਾਟੂ ਜਿਹਨੂੰ ਆ ਹਾਂ ਜਿਹਨੂੰ ਲਾਟੂ ਆਂਦੇ ਨੇ ਲਾਟੂ ਲਾਟੂ ਕਰਦੇ ਹਨ ਲਾਟੂਆਂ ਦਾ ਕਿਨਾਂ ਬੰਦਨ ਸੋਰ ਕੋਈ ਨਹੀਂ ਆ ਲਾਟੂ ਆ ਸਰ ਜੀ ਨੂੰ ਜਾਨਵਰ ਲਾਟੂ ਹੀ ਨੂੰ ਆਂਦੇ ਨੇ ਠੀਕ ਹੋ ਸੋਹਣ ਵਾਲੀ ਹੈ ਜੀ ਆ ਸੋਹਣ ਵਾਲੀ ਜੁੱਟੀ ਵੇਖ ਕਿੰਨਾ ਵਾਰਾ ਸੋਹਣੀ ਹੈ
ਮੋੜ ਦੂਜੇ ਨੰਬਰ ਤੇ ਬੰਦੇ ਆਂਦੇ ਚੂਰ ਕੁੱਡੀ ਆ ਚੂਰ ਕੁੱਡੀ ਆ ਸਾਲੇ ਅੱਛਾ ਜੀ ਮਾਸ਼ਾਅੱਲਾ ਚੂਰ ਕੁੰਡੀ ਵੀ ਆਇਆ ਤੇ ਲਾਟੂ ਵਰਗਾ ਥਾਨ ਤੇ ਥਾਨ ਵੀ ਜੁੜ ਕੇ ਕਿਸੇ ਪਾਸੋਂ ਵੀ ਥੁੜਕੀ ਕਿੰਨਵਾ ਸੋਹਣੀ ਇਹ ਦੂਜਿਆਂ ਨੇ ਪਾਇਆ ਦੂਸਰਾ ਵਾਰਾ ਸੋਹਣੀ ਹੈ ਤੇ ਦਿਨ ਅਜੇ ਹਫਤੇ ਦੇ ਲਗਭਗ ਲੈ ਜਾਸੀ ਖੁਰਾਕ ਹੋਵੇ ਚੋਟੀ ਨੂੰ ਇਨਸ਼ਾਅੱਲਾ ਤਾਂ ਜੂ ਚੰਗੀ ਠੀਕ ਹੋ ਗਿਆ ਮੂੰਹ ਦੀ ਕਿਸ ਤਰ੍ਹਾਂ ਅਸੀਲ ਇਹ ਚੀਜ਼ ਦਿਖਾ ਜੇ ਆਪਣਾ ਲਿਬਾਸ ਤੇ ਆ ਜਿਹੜਾ ਗਿੱਟ ਗਿੱਟ ਤੇ ਫਾਲ ਵੇ ਨਿਸ਼ਾਨ ਹੈ ਵੀ ਦੋਸਤ ਕਾਫੀ ਨਾ ਸ਼ੌਕ ਨਾਲ ਪਸੰਦ ਕਰਦੇ ਆ ਟੋਰੇ ਆਵੇ ਅਸੇ ਬੈਠਾ ਆ ਨਿਸ਼ਾਨ ਜੀ ਹਾਂ ਬਿਲਕੁਲ ਤੇ ਥਣਾ ਦੇ ਕਰੀ ਯਾਰ ਕਰੀ ਯਾਰ ਇਨਸ਼ਾਅੱਲਾ ਤਾਲਾ ਜੀ ਮੂੰਹ ਪਕੜ ਕੇ ਦਿਖਾਓ ਤੇ ਡਿਮਾਂਡ ਬੋਲੋ ਜੀ ਜੀ ਡਿਮਾਂਡ ਦੱਸੋ ਇਹਦੇ ਨਾਲ ਨਾਲ ਮੂੰਹ ਦਸੀਲ ਸਭ ਕੋਈ ਟੈਨਸ਼ਨ ਨਹੀਂ ਠੀਕ ਹੋ ਗਿਆ ਜੀ ਅਸੀਲ ਸ਼ਰਾਫ ਜੋਟੀ ਬੋਲੋ ਜੀ ਡਿਮਾਂਡ ਡਿਮਾਂਡ ਜੀ ਹਾਂ ਡਿਮਾਂਡ ਤਾਂ ਜੋਟੀ ਤੇ ਮੇਰੀ ਇਹ ਮਨਜ਼ੂਰ 2,60,000 ਰਾਵਲਪਿੰਡ ਇਸਲਾਮਾਬਾਦ ਅੱਛਾ ਇਸ ਵਾਰ ਦੋਸਤੋ ਇੱਕ ਜੋਟਾ ਸ਼ੌਕੀਨ ਹਜ਼ਰਤ ਵਾਸਤੇ ਸ਼ੌਕ ਵਾਸਤੇ ਦਿਖਾਣਾ ਹੈ ਲਿਆ ਹੋ ਜੀ ਉਹ ਵੀ ਦਿਖਾ ਲਓ ਅੱਛਾ ਜੀ ਅੱਗੇ ਜੋਟਾ ਦੋਸਤੋ ਸ਼ੌਕੀਨ ਹਜ਼ਰਤ ਵਾਸਤੇ ਤੇ ਜਿਹੜੀ ਨਾ ਸ਼ੌਕੀਨ ਆ ਸਾਲ ਸ਼ੌਕ ਜਿਹੜੀ ਬੰਦੇ ਸੱਡੇ ਰੱਖਦੇ ਜੀ ਮਾਲੀ ਸੱਡਿਆਂ ਦਾ ਆਰ ਨਿਸ਼ਾਨ ਬੰਦੇ ਮੁੜ ਗੱਲਾਂ ਤਾਂ ਕਰ ਲੈਂਦੇ ਸੋਰ ਕਿਸੇ ਨੇ ਵੀ ਕਹੇ ਅੱਛਾ ਤੂੰ ਦਾ ਸੜ ਸੋਰ ਅੱਛਾ ਸੱਡੇ ਦੀ ਸ਼ਕਲਾਂ ਵੇਖ ਸੱਡਾ ਸਿਹਤ ਤੂੰ ਬੈੜਾ ਹੈ ਅਸਾਂ ਜਿਹੜੀ ਸੱਡੇ ਦੀ ਨਿਸ਼ਾਨੀ ਜੀ ਆ ਵੇਖ ਲੈ ਆਂਡਾ ਵੇਖ ਲੈ ਦੋ ਬਿਲਕੁਲ ਲਵਾ ਜੋਟਾ ਤੇ ਮਾਸ਼ਾਅੱਲਾ ਅਜੇ ਜਿਵੇਂ ਜਿਹੜਾ ਦੋਸਤਾਂ ਸਾਰਾ ਮੁਸ਼ਕਾ ਵੇਖ ਜਿਵੇਂ ਮਾਸ਼ਾਅੱਲਾ ਸ਼ੌਕ ਨਾਲ ਸਾਂਭਣਾ ਅੱਜ ਜਵੇਦ ਸਾਹਿਬ ਤੇ ਜਿਵੇਂ ਹੋਰ ਦੀ ਖਿਦਮਤ ਹੋਈ ਅੱਲਾ ਦੇ ਹੁਕਮ ਨਾਲ ਇੱਕ ਸ਼ੈ ਬਣ ਸੀ ਕਿ ਹਾਲੀ ਤਾਂ ਦੋਂਦੀ ਦੰਦੀ ਇੱਕ ਸੱਟੀ ਤੋਂ ਤੇ ਮੇਰੇ ਜਿੱਡਾ ਕਾਦ ਹਾਲੀ ਤੱਕ ਕਾਦ ਕਰਨਾ ਸੋ ਤੇਰਾ ਜਿੱਡਾ ਕਿ ਮੇਰੇ ਤੇ ਵੱਡਾ ਨਾ ਮੈਂ ਦੂਸਰੇ ਸ਼ੌਕ ਵਾਸਤੇ ਹੈ ਅੱਜ ਸਾਹਿਬ ਨੇ ਬੜਾ ਸ਼ੌਕ ਨਾਲ ਤੇ ਫਾਰਮ ਵਾਸਤੇ ਰੱਖਿਆ ਹੋਇਆ ਤੇ ਖਰੀਦਿਆ ਹੋਇਆ ਨਾ ਮੇਰਾ ਸੋਹਣਾ ਰੱਬ ਦਾ ਪਰ ਜੋਟਾ ਕਿਸੇ ਪਾਸੋਂ ਕਮੀ ਕੱਦ ਲਵਾ ਜੋਟਾ ਹੋ ਕੇ ਕੱਦ ਬਹੁਤ ਠੀਕ ਹੈ ਦੋਸਤੋ ਵੀਡੀਓ ਕਾਫੀ ਲੰਬੀ ਹੋ ਗਈ ਉਸ ਵਾਸਤੇ ਮਾਜ਼ਰਤ ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ ਅੱਲਾ ਹਾਫਿਜ਼